قبلہ مینوں اس چینل دی طرفوں پرزور فرمائش ہے ایک تمہید ہے تھوڑی جی پکھی واساں دے تے قبلہ اے پکھی واساں دا کوئی دیس نہیں ہوندا. اج رات کدائیں کل کدائیں ایک پکھی واساں دا ڈیرا انہاں کسے نگری دے وچ آ کے او دے نزدیک او دے نال اپنی پکھیاں لائیاں. اس نگری دا سردار بطور سیر صبح صبح انہاں دی پکھیاں دے کولوں گزریا. جدو پکھیاں دے بالکل ان قریب آیا نا جی ایک پکھی دے وچوں ایک پکھی واس نکلے. پکھی وچوں پکھی واس نہ نکلیا بدل دے وچوں چن نکلے. اس سردار دی پکھی واس دے چہرے تے نظر پئی تے سردار ارشل منہ کر کے آدھا میرے مالک تو بے نیاز ہیں لیکن آ بندہ پکھیاں چران دے قابل کوئی نہ. جدو سردار دے دلے چے گل گئی تے پکھی واس ڈٹھا سردار دے چہرے دار. پکھی واس نہ دعا دے ہاتھ اٹھا کے نہ تے آدھا ہے کہ اے امیر ہے اس نگری دا سردار ہے تے میں غریب ہاں ساڈی سنگت منظور نہیں کرنی لیکن یہ نال اسی ٹریے ہاں نا یہ خوبصورت لگ دے. کیونکہ معشوق جڑا نا جی انہوں اپنے حسن دا پتہ ہوندا ہے وہ اپنے حسن دے مطابق عاشق تجویز کردا ہے جی. اچھا تھوڑی دیر تو بعد سردار محل تے چلا گیا. پکھی واس پکھیاں چ رہ گیا. اس طرح میں یاد رہنا پکھی واس دا دل محل تے چلا گیا سردار دا دل پکھیاں چ رہ گیا. وقت گزردا رہا. اس سے وقت تے روزانہ سردار پکھیاں در سیر کرن آویا. پکھی واس اس سے وقت تے سردار دا انتظار کرے. ایک دوے دے چہرے دی تلاوت کرنی. سردار سرداری دی وجہ تو انہوں نہ بلاونا پکھی واس ڈردیاں انہوں نہ بلاونا. ایک دے سردار سرداری لہجے نال انہوں اوے کر کے بلایا. آدھے میری گل سنو. جدو پکھی واس آئے نا تے کمبدے ہوئے ہاتھ بن کے آدھے جی حکم. آدھے کیڑی جگہ تو آئے ہو؟ آدھے جی فلاں جگہ تو. کتنے گھر ہو؟ جی اتنے گھر. پکھیاں کتنی؟ اتنی پکھیاں. کاروبار کی کر دو؟ جی فلاں کاروبار کرنا. اینڈ تے سردار پوچھا بھائی جامنا کدوں نے؟ پکھی واس روندا روندا زمین تے بہ گیا. اپنے ہوٹھاں چ گل کیتی سادہ جامن جوگے نہیں رہے. وقت گزردا رہا. محبت تے انج عروج آ گیا. کدی کدی سردار پکھیاں چ روٹی کھاویا کدی کدی پکھی واس محل تے جا کے. سردار دے برادران نے جدو پتہ لگا نا جی انہاں آکھیا کہ کمی کمین منگتے پینے لوگ نے یہ ساڈے واسطے بڑا مسئلہ بن سی. سردار نو نہ پنچایت کٹھی کر کے نہ آکھیا بھائی تو اپنی کھ نہیں چھڈنا تے ساڈی عزت دا سوال ہے. تو مہربانی کرے نہ پکھی واسن دو چوک چھڑا. کیونکہ اس کے وجہ کی آدن بچوکھے حق نہ دے پکھی واساں نو. پکھی واس لٹیرے ہوندے نے. پکھی واساں تے پردیسیاں دے ہر جائی جائے چہرے ہوندے نے تے نوے دے لائق زمیناں نو نہ لائق مزیرے ہوندے نے. شامی ہوندے ہیں اروار صدق دمی پار وسیرے ہوندے نے. سردار جدو یہ سردار گل سنی نا تے سردار مجبور ہو گیا. آدھے بے او دی سنگت چھوڑیں دیاں ڈھل نہیں لگ دی. پکھی واس دی پکھیاں لات کر کے نا سردار اپنے برادرانے چ بے کے آدھے او دی سنگت چھوڑیں دیاں ڈھل نہیں لگ دی. میرا بچپن چاہ پرتا ہے کوئی او کہہ دے الف انار بے بکری سنے سبق تے سبق سنائے کوئی. اس سے مانتے ریت دے کوٹھے آندا ترے جرت تشار وسائے کوئی. ایو شرطان سیدھا غریب دیاں آوے پیڑ وچ بھارے چاہے کوئی. حضور سردار دی برادری انج پریشان سردار نو کیتا کہ سردار آکھیا میں ماری ونجاں لیکن پکھی واساں نال سانگا بکنا پوسی. ایک دے ڈیگر دا ٹائم ہے. سردار پکھی واس دیاں پکھیاں جا رہے. پکھی واس تے نظر پئی ہے سجنا دے دل بجھ جاندے نے استاد جی. پکھی واس ویکھیا تے اللہ خیر کرے اج بے موسم آ رہا ہے. پہلے سویرے سویرے آندا نا جی ادھے کہ ڈیگر لے آ رہے پتہ نہیں اللہ خیر کرے. جدو سردار نزدیک آئے اس جلیاں جپے بچھاونے شروع کیتے تے سردار آواز مار کے آندا تکلیف نہ کر میں بان نہیں آیا جلدی کر میرے وطن تو پکھیاں پٹ اتھوں ڈیرا کوچ کر. پکھی واس ہاتھ بن کے آدھا میرا جرم. آدھا تیرا قصور کوئی نہیں میں مجبور ہاں. اس لیے پکھی واس نے جی پچھلیاں سنگتاں دی ایک جھڑاں پائی دیاں. آدھا مینوں وطن تو کوچ دے آڈر دے کے چنگے ڈنگ گزریں دے راسو دون فرق کوئی نہیں.
ਅਦੇ ਮੈਨੂੰ ਵਤਨ ਤੋਂ ਕੂਚ ਦੇ ਆਡਰ ਦੇ ਕੇ ਚੰਗੇ ਡੰਗ ਗੁਜ਼ਰੇਂਦੇ ਰਸੋ ਪਰ ਸੰਗਤ ਮੇਰੀ ਦੀਆਂ ਯਾਰ ਮਿਸਾਲਾਂ ਤੁਸੀਂ ਲਾਜ਼ਮੀ ਦਿੰਦੇ ਰਸੋ ਇਹ ਆਖੋ ਦੇ ਬੰਦਾ ਸਿਦਕ ਜਿਹਾ ਡਿੱਠਾ ਸੁਣਿਆ ਕੋਈ ਨਹੀਂ ਇਹ ਜ਼ਿਕਰ ਕरेंदे ਰਸੋ ਇਸੇ ਦੀ ਕਰਦੇ ਪਰਛਾਵਿਆਂ ਨੂੰ ਸਾਰੀ ਉਮਰ ਡੁੱਡੇਂਦੇ ਰਸੋ ਬਹੁਤ ਮਿਹਰਬਾਨੀ ਜਦੋਂ ਇਹ ਗੱਲ ਕੀਤੀ ਨਾ ਪੱਖੀਵਾਸ ਤੇ ਸਰਦਾਰ ਦਾ ਯਾਰ ਮੈਨੂੰ ਹੀ ਨਾ ਰੋਆ ਤੇ ਆਪ ਹੀ ਨਾ ਪਰੇਸ਼ਾਨ ਹੋ ਜਲਦੀ ਕਰ ਵਤਨ ਤੋਂ ਪੱਖੀਆਂ ਪੱਟ ਉਸ ਲਈ ਪੱਖੀਵਾਸ ਆਦਾ ਬੈ ਤੈਨੂੰ ਇਸ ਗੱਲ ਦਾ ਇਲਮ ਹੈ ਮੈਨੂੰ ਪਹਿਲੇ ਹੀ ਭੁੱਲ ਕੋਈ ਨਹੀਂ ਇਹ ਪੱਖੀਆਂ ਪੱਟਣ ਦਾ ਵਕਤ ਨਹੀਂ ਇਹ ਡੀਗਰ ਦਾ ਟਾਈਮ ਹੈ ਅਸੀਂ ਜਿੱਥੋਂ ਪੱਖੀਆਂ ਪੱਟੀਏ ਸਵੇਰੇ ਸਵੇਰੇ ਪੱਟੀ ਦੀਆਂ ਇਹ ਪੱਖੀਆਂ ਲਾਵਣ ਦਾ ਟਾਈਮ ਹੈ ਅੱਜ ਦੀ ਰਾਤ ਇਸ ਆਪਣੇ ਅਜ਼ੀਜ਼ ਵਤਨ ਤੇ ਮੈਨੂੰ ਰਹਿਣ ਦੇ ਮੈਂ ਵਾਅਦਾ ਕਰਨਾ ਸਵੇਰ ਦਾ ਸੂਰਜ ਮੈਨੂੰ ਕਿਸੇ ਰਾਹ ਚੁਬਰੇ ਦਾ ਜਦੋਂ ਇਹ ਗੱਲ ਪੱਖੀਵਾਸ ਕੀਤੀ ਨਾ ਤੇ ਸਰਦਾਰ ਆਦਾ ਨੇ ਇਸੇ ਵਕਤ ਪੱਖੀਆਂ ਪੱਟ ਪੱਖੀਵਾਸ ਆਦਾ ਬੁੱਢੀ ਡੀਗਰ ਕੂਚ ਦੇ ਹੁਕਮ ਨਾ ਦੇ ਤਾਰਾ ਧੰਨੀ ਦਾ ਝਾੜ ਕੇ ਵੈਸਾਂ ਪੱਖੀਵਾਸਾਂ ਚੋਰ ਨਹੀਂ ਸੌ ਰੱਬ ਦੀ ਚੁੰਡਾਂ ਚਾਰੇ ਝਾੜ ਕੇ ਵੈਸਾਂ ਤੇ ਤੇਰੇ ਵਤਨ ਦੇ ਵਸਦੇ ਯਾਦ ਰੱਖੇ ਸਨ ਓਏ ਇੰਜ ਖੇਡ ਉਜਾੜ ਕੇ ਵੈਸਾਂ ਤੈਨੂੰ ਧੰਨੀ ਵਾਲੇ ਸਿਦਕ ਨਿਸ਼ਾਨ ਨਾ ਲੱਭਸੀ ਕੱਖ ਬਚਦੇ ਸਾੜ ਕੇ ਵੈਸਾਂ ਜੀ ਬਹੁਤ ਮਿਹਰਬਾਨੀ ਹਾਂਜੀ ਉਸਤਾਦ ਜੀ ਕਦੀ ਸਰਦਾਰ ਆਖੇ ਪੱਖੀਆਂ ਪੱਟ ਕਦੀ ਆਖੇ ਪੱਖੀਆਂ ਲਾ ਦੋ ਮਜਬੂਰੀਆਂ ਆਈਆਂ ਸਰਦਾਰ ਨੂੰ ਅਖੀਰ ਨਾ ਪੱਖੀਵਾਸ ਆਦਾ ਬਈ ਅਸੀਂ ਲਾਵਣ ਪੱਟਣ ਤੋਂ ਥੱਕ ਪਏ ਆਂ ਅਦੇ ਅਸੀਂ ਲਾਵਣ ਪੱਟਣ ਤੋਂ ਥੱਕ ਪਏ ਆਂ ਇੱਕ ਝੱਟ ਦਾ ਝੱਟ ਸਰਦਾਰ ਖਲੋ ਉਹ ਮੈਨੂੰ ਵਲਦੀਆਂ ਸੰਗਤਾਂ ਵੇਖਣ ਦੇ ਪਏ ਵਾਪਸ ਹਟ ਦੇਣ ਡਾਰ ਖਲੋ ਅਦੇ ਇਹ ਗੱਲ ਯਾਦ ਰੱਖੀ ਤੇਰੇ ਰਕਬਿਆਂ ਸਬਜ਼ੇ ਛੱਡ ਵੰਜਣਾ ਇੱਥੇ ਇੰਜ ਕਾਈ ਹੋਣਾ ਕਾਰ ਖਲੋ ਮੈਂ ਅੱਗ ਲਾ ਸਕਣੀ ਹੈ ਪੱਖੀਆਂ ਨੂੰ ਸੜਦੇ ਪਰਿਵਾਰ ਤੋਂ ਬਾਹਰ ਖਲੋ ਜੀ ਮਿਹਰਬਾਨੀ ਕਦੀ ਆਦਾ ਪੱਖੀਆਂ ਪੱਟ ਕਦੀ ਆਦਾ ਲਾ ਗੁੱਸੇ ਨਾਲ ਆਪਣੇ ਬਰਾਦਰਾਂ ਨੇ ਵੇਖ ਕੇ ਨਾ ਉਹ ਜੁਰਮਾਂ ਟਾ ਸਾਡਾ ਉਹਨਾਂ ਨੂੰ ਵੇਖ ਕੇ ਆਦਾ ਜਲਦੀ ਕਰ ਯਾਰ ਅਜੇ ਪੱਖੀਆਂ ਨੂੰ ਪਟੀਆਂ ਪੱਖੀਵਾਸ ਰੋ ਕੇ ਆਦਾ ਵਤਨਾ ਆਲਾ ਵਤਨ ਤੋਂ ਪੱਖੀਆਂ ਪਟੇਂਦੇ ਪਿਆ ਜੇ ਝਟ ਖਲੋਂਦੋ ਆਦਾ ਵਤਨਾ ਆਲਾ ਵਤਨ ਤੋਂ ਪੱਖੀਆਂ ਪਟੇਂਦੇ ਪਏ ਹੈ ਜੇ ਝਟ ਖਲੋਂਦੋ ਆ ਸਿਰ ਚ ਬਖਸ਼ੇ ਤੇ ਸਿਰ ਦਾ ਸਾਈਂ ਸਿਰ ਛੁੜੇਂਦੇ ਪਿਆ ਜੇ ਝਟ ਖਲੋਂਦੋ ਅਦੇ ਕਿਵੇਂ ਅਦੇ ਚੰਗੇਰਾਂ ਪਿੰਜਰੇ ਇਹ ਛਾਬੇ ਛਬੀਆਂ ਅਨੋਖੇ ਰੰਗਨ ਫਕੀਰੀਆਂ ਦੇ ਚੰਗੇਰਾਂ ਪਿੰਜਰੇ ਇਹ ਛਾਬੇ ਛਬੀਆਂ ਅਨੋਖੇ ਰੰਗਨ ਫਕੀਰੀਆਂ ਦੇ ਇਹ ਘੁੱਗੂ ਘੋੜੇ ਤੇ ਡੋਰੂ ਡਬਰੂ ਮੈਂ ਗੱਠੇ ਬੱਦਨ ਬੰਬੀਰੀਆਂ ਦੇ ਚੰਗੇਰਾਂ ਪਿੰਜਰੇ ਇਹ ਛਾਬੇ ਛਬੀਆਂ ਅਨੋਖੇ ਰੰਗਨ ਫਕੀਰੀਆਂ ਦੇ ਇਹ ਘੁੱਗੂ ਘੋੜੇ ਤੇ ਡੋਰੂ ਡਬਰੂ ਮੈਂ ਗੱਠੇ ਬੱਦਨ ਬੰਬੀਰੀਆਂ ਦੇ ਇਹ ਸੁੱਕ ਦੇ ਕੱਖਾਂ ਤੇ ਸੱਟ ਕੇ ਤੀਲੀ ਸੜੇਂਦੇ ਪਿਆ ਜੇ ਝਟ ਖਲੋਂਦੋ ਸਿਰ ਚ ਬਖਸ਼ੇ ਤੇ ਸਿਰ ਦਾ ਸਾਈਂ ਸਿਰ ਛੁੜੇਂਦੇ ਪਿਆ ਜੇ ਝਟ ਖਲੋਂਦੋ ਉਹਨੂੰ ਆਦਾ ਤੇਰੀ ਵੇੜ ਆਈ ਉਚਾਲੇ ਸਾਡੇ ਤੈਨੂੰ ਹੋ ਸਕਿਆ ਸਰਦਾਰ ਨੂੰ ਪੱਖੀਵਾਸ ਆਦਾ ਤੈਨੂੰ ਤੇ ਹੋਰ ਕੰਮ ਨਹੀਂ ਕੋਈ ਨਹੀਂ ਤੈਨੂੰ ਇੱਕੋ ਕੰਮ ਹੈ ਸਾਨੂੰ ਕੱਢਣਾ ਆਦਾ ਤੇਰੀ ਵੇੜ ਆਈ ਉਚਾਲੇ ਸਾਡੇ ਕਈ ਗਰੀਬਾਂ ਦੀ ਵੇੜ ਵੇਧੋਂ ਕਈ ਗਰੀਬਾਂ ਦੀ ਵੇੜ ਵੇਧੋਂ ਉਹ ਡਿੱਗਰ ਏਲੇ ਤੋਂ ਹੁਕਮ ਕੀਤਾ ਨਿਮਾਸ਼ਾਂ ਹੁੰਦੀਆਂ ਤੇ ਖੇਡ ਵੇਧੋਂ ਨਿਮਾਸ਼ਾਂ ਹੁੰਦੀਆਂ ਤੇ ਖੇਡ ਵੇਧੋਂ ਕਿਲੀਆਂ ਨਾਲੋਂ ਫਕੀਰ ਰਸੀਆਂ ਕੋ ਲੈਂਦੇ ਪਿਆ ਜੇ ਝਟ ਖਲੋਂਦੋ ਸਿਰ ਚ ਬਖਸ਼ੇ ਤੇ ਸਿਰ ਦਾ ਸਾਈਂ ਸਿਰ ਛੁੜੇਂਦੇ ਪਿਆ ਜੇ ਝਟ ਖਲੋਂਦੋ ਰੋ ਗਿਆ ਦਾ ਰਾਤ ਹਨੇਰੀ ਤੇ ਰਾਹ ਕੁਰਾ ਹੈ ਰੋਂਦਾ ਰੋਂਦਾ ਜ਼ਮੀਨ ਤੇ ਬਹਿ ਗਿਆ ਇੱਕ ਨਾਲ ਦਾ ਪੱਖੀਵਾਸ ਪੁੱਛ ਦੱਸ ਬਾ ਕੀ ਹੋਈ ਆਦਾ ਬਸ ਇਤਨਾ ਹੋਇਆ ਹਾਂ ਸਜਣਾ ਨਾਲ ਚਨਾ ਵਸਦਾ ਆਦਾ ਹਾਂ ਸਜਣਾ ਨਾਲ ਚਨਾ ਵਸਦਾ ਅੱਜ ਪੀਂਗਾ ਝੂਟੇ ਕਿੱਥੇ ਹਰਮਲ ਗੁਲਬਾਸੀ ਅੱਖ ਤੇ ਲਈ ਮਣ ਦੇ ਕਕਰੂਟੇ ਕਿੱਥੇ ਉਹ ਸਿਦਕ ਅਡਾਣੇ ਮਲਿਆਂ ਦੇ ਕੰਡਿਆਰ ਦੇ ਬੂਟੇ ਕਿੱਥੇ ਰੁੱਠਾ ਸੱਜਣ ਤੇ ਕਾਈ ਸ਼ਾਇਦ ਦਿਸਦੀ ਨਹੀਂ ਸੜ ਵੰਜਣ ਸਰੂਟੇ ਕਿੱਥੇ ਜੀ ਮਿਹਰਬਾਨੀ ਆਦਾ ਰਾਤ ਹਨੇਰੀ ਤੇ ਰਾਹ ਕੁਰਾ ਹੈ ਸਰ ਸਰੂਟੇ ਤੇ ਟੋਏ ਟਿੱਬੇ ਜਨਾਬ ਪੰਜਾਬੀ ਅੱਗੇ ਤੁਸੀਂ ਸੁਣਦੇ ਰਹਿੰਦੇ ਹੋ ਜਨਾਬ ਅਦਾ ਕਿ ਰਾਤ ਹਨੇਰੀ ਤੇ ਰਾਹ ਕੁਰਾ ਹੈ ਇਹ ਸਰ ਸਰੂਟੇ ਤੇ ਟੋਏ ਟਿੱਬੇ ਇਹ ਚੋਂਦੇ ਮਟਕੇ ਤਰੁੱਟੀਆਂ ਮਟੀਆਂ ਇਹ ਬੋੜੇ ਕਾਸੇ ਗਿਲਾਸ ਚਿੱਬੇ ਬਸ ਜ਼ਰੂਰਤ ਦਾ ਭਾਂਡਾ ਟਿੰਡਰ ਬਨੇਂਦੇ ਪਾਇਆ ਜੇ ਝਟ ਖਲੋਂਦੋ ਸਿਰ ਚ ਬਖਸ਼ੇ ਤੇ ਸਿਰ ਦਾ ਸਾਈਂ ਸਿਰ ਛੁੜੇਂਦੇ ਪਾਇਆ ਜੇ ਝਟ ਖਲੋਂਦੋ ਰੋ ਕੇ ਨਾ ਪੱਖੀਵਾਸ ਜ਼ਮੀਨ ਤੇ ਬਹਿ ਗਏ ਤੇ ਆਦਾ ਅਫਸੋਸ ਹੈ ਕਿਸੇ ਬੰਦੇ ਪੁੱਛਿਆ ਰਾਹ ਗੁਜ਼ਰੂ ਕਹਿੰਦਾ ਅਫਸੋਸ ਯਾਦ ਹੈ ਬਸ ਪੇਸ਼ੀ ਲਾਈਆਂ ਨਿਮਾਸ਼ੀ ਪਟੀਆਂ ਅਜਣ ਪਸੀਨੇ ਤੋਂ ਵਾਲ ਸਿੰਨੇ ਅਦੇ ਪੇਸ਼ੀ ਲਾਈਆਂ ਨਿਮਾਸ਼ੀ ਪਟੀਆਂ ਅਜਣ ਪਸੀਨੇ ਤੋਂ ਵਾਲ ਸਿੰਨੇ
ਸਰਦਾਰ ਨੂੰ ਆਦਾ ਤੇਰਾ ਕਿਹੜਾ ਮੈਂ ਜ਼ਾਨ ਕੀਤਾ ਨਾ ਬੰਨੇ ਮੰਗੇ ਨਾ ਬੋਲ ਪਿੰਨੇ ਉਲਟਾ ਬਾਲਾਂ ਦੇ ਵਿੱਚ ਖਿੰਡਾਉਣੇ ਵੰਡਿੰਦੇ ਪਿਆ ਜੇ ਝੱਟ ਖਲੋਂਦੋਂ ਸਿਰ ਚ ਬਖਸ਼ੇ ਤੇ ਸਿਰ ਦਾ ਸਾਈਂ ਸਿਰ ਛੁੜਿੰਦੇ ਪਿਆ ਜੇ ਝੱਟ ਖਲੋਂ ਜਿਸੇ ਟੁਰਨ ਲੱਗਾ ਨਾ ਸਰਦਾਰ ਨੂੰ ਵੇਖ ਕੇ ਆਦਾ ਬਾ ਅੱਧੀ ਰਾਤੀ ਮੈਂ ਗੱਡਾਂ ਜੁੱਤੀਆਂ ਇਹ ਤੰਗੀਆਂ ਦਿੱਤੀਆਂ ਗਵਾਈਆਂ ਦੇਸਾਂ ਅਦਾ ਅੱਧੀ ਰਾਤੀ ਮੈਂ ਗੱਡਾਂ ਜੁੱਤੀਆਂ ਇਹ ਤੰਗੀਆਂ ਦਿੱਤੀਆਂ ਗਵਾਈਆਂ ਦੇਸਾਂ ਸਿੱਧਾ ਤਰੰਗੜਾ ਨੂੰ ਸੰਗ ਰਲਾ ਕੇ ਤਾਰੇ ਖਿੱਤੀਆਂ ਗਵਾਈਆਂ ਦੇਸਾਂ ਇਹ ਬਾਂਸ ਡਿੰਗੇ ਤੇ ਤੰਬੂਆਂ ਦੇ ਲੜ ਕੁੰਜੇਂਦੇ ਪਿਆ ਜੇ ਝੱਟ ਖਲੋਂਦੋਂ ਸਿਰ ਚ ਬਖਸ਼ੇ ਤੇ ਸਿਰ ਦਾ ਸਾਈਂ ਸਿਰ ਛੁੜੇਂਦੇ ਪਿਆ ਜੇ ਝੱਟ ਖਲੋਂਦੋਂ